जब मैंने पहली बारी शेयरिंग की तो आई ओके भाई, रियलाइज नो प्रेशर। भाई ये छोटी छोटी चीजें मेरे को तंग कर रही हैं, जो मेरे अंदर बैठी हैं। और शेयरिंग करने के बाद मैं वन ऑन वन सेशन करता था काउंसलर के साथ, एंड उस सेशन में मैं वो चीजें बताता था जो मैं शेयर नहीं कर पाया। और वो काउंसलर के सेशन के अंदर वो जो शेम थी वो गिल्ट में बदल जाती थी, एंड वो गिल्ट इतनी ज्यादा हो जाती थी कि वो मेरे को शेयर करनी पड़ती थी, नहीं तो निकलती नहीं थी। अच्छा ये मेरे को बताएं जरा, टॉक्सिक शेम गिल्ट में कैसे चेंज हो जाती है? मैं सर लेटेस्ट एग्जांपल दूंगा, मैं स्मोक करता सीगा पिछले 6-7 महीने तो हो रहा सीगा, टिल अप्रैल ऑफ दिस ईयर, आई थिंक फरवरी ऑफ दिस ईयर। हाँ, एंड मैं अपने मुंडे के सामने जब स्मोक करता सी तो वो मेरी वाइफ नू कहता सी भी प्लीज प्लीज। मैनू मैनू ये करना है जो डाटा कर रहे। तो मैं अपनी वाइफ नाल शेयर भी किया भी मैनू अच्छा नहीं लगता जो ये कहता भाई, मैनू ये करना है जो डाटा कर रहे हैं, जो डाटा कर रहे हो वो मैं करना। मैं करना। ते मैनू मैं अपनी वाइफ नाल शेयर किया भी मैनू अच्छा नहीं लगता। तो 2-3 फॉलोअप्स ते मैं शेयर किया भी ये मेरा प्रॉब्लम चल रही है। जदों जनवरी के विच मैं आया फॉलोअप लई ਤੇ ਤੁਹਾਡੇ ਨਾਲ ਬੈਠੇ ਸੀਗੇ, ਤੁਸੀਂ ਮੈਨੂੰ ਕਿਹਾ ਬਈ ਮੈਨੂੰ ਬੇਟੇ ਦਾ ਬਹੁਤ ਫਿਕਰ ਹੈ, ਆਲਰੇਡੀ ਹਾਈਪਰ ਹਾਈਪਰਨੈਸ ਦਿਖ ਰਹੀ ਹੈ, ਬਟ ਜੇ ਅਡਿਕਸ਼ਨ ਆ ਗਈ ਤੇ ਟੈਸ ਨੈਸ ਹੋ ਜਾਏਗਾ। ਜੈਨੇਟਿਕ ਤਾਂ ਹੈ। ਹਾਂ, ਸੋ ਉਸ ਚੀਜ਼ ਨੇ ਵਾਪਸੀ ਦੇ ਰਸਤੇ ਵਿੱਚ, ਵਾਪਸ ਜਦੋਂ ਮੈਂ ਚੰਡੀਗੜ੍ਹ ਜਾ ਰਿਹਾ ਸੀਗਾ, ਮੇਰੇ ਅੰਦਰ ਬੜੀ ਗਿਲਟ ਬਣਾਈ, ਮਤਲਬ ਮੈਨੂੰ ਬੜਾ ਪੇਨਫੁਲ ਮਹਿਸੂਸ ਹੋਇਆ। ਇਟ ਮੋਟੀਵੇਟਸ ਯੂ ਐਂਡ ਮਤਲਬ ਕਿਉਂਕਿ ਬਿਮਾਰੀ ਆਈ ਕੁਡ ਸਟਾਪ ਸਮੋਕਿੰਗ, ਤੇ ਉਹ 1 ਮਹੀਨਾ ਜਦੋਂ ਤਾਈਂ ਨੈਕਸਟ ਫੋਲੋਅਪ ਨਹੀਂ ਆਇਆ, ਮਤਲਬ ਆਈ ਡਿਸਾਈਡਡ ਵਿਦ ਇਨ ਦੈਟ 1 ਮੰਥ ਬਈ ਨਾਓ ਆਈ ਹੈਵ ਟੂ ਟੇਕ ਟ੍ਰੀਟਮੈਂਟ, ਐਂਡ ਜੇ ਡਾਕਟਰ ਸਾਹਿਬ 15 ਦਿਨ ਕਹਿ ਰਹੇ ਆ ਆਈ ਹੈਵ ਟੂ ਗੋਇੰਗ ਫੋਰ 1 ਮੰਥ। ਡਾਕਟਰ ਸਾਹਿਬ 15 ਦਿਨ ਕਹਿ ਰਿਹਾ ਹੈ ਪਰ ਆਈ ਹੈਵ ਟੂ ਗੋ ਫਾਰ ਫੋਰ 1 ਮੰਥ। ਮਤਲਬ ਆਈ ਆਈ ਡਿਸਾਈਡਡ ਫੋਰ ਮਾਈ ਸੈਲਫ ਵੀ ਨਹੀਂ 15 ਦਿਨ ਵਿੱਚ ਨਹੀਂ ਹੋਏਗਾ, I have to go to it for 1 month. So I came here, got myself admitted, and by God's grace, everything is going on. मतलब जब आपको बच्चा बोलता है तो आपको शेम आती है, बिल्कुल लेकिन आप शेम को जब आप थेरापेटिक में लेके आते हैं तो ये आपके लिए गिल्ट करती है। तो गिल्ट जब आपने ये सोचा कि आपके बच्चे का भविष्य और मतलब आपकी बच्चे की जो फ्यूचर है जो डॉक्टर ने बताया, तो इसको अगर मैं मान लूं तो ये आपका गिल्ट चेंज होता गया। फिर आपने एक परमिशन मांगी कि मेरे को हर्मिटेज कितनी देर रहना है, तो मैंने बोला एटलीस्ट 15 डेज। तो आपने बोला नहीं, मैं 15 डेज में मेरा बात नहीं बननी, मैं 1 मंथ रहूंगा। अच्छा, आप पुराने बंदे थे, आपके पास बड़ी एंटाइटलमेंट थी, आपने एक भी रूल नहीं तोड़ा, ना आपने पैसे मांगे, ना आपने परमिशन मांगी बाहर जाने की, ना आपने फोन मांगा, ना आपने कुछ मांगा। ये क्या है इंटेंस? नहीं तो पुराने बंदे आते हैं वो पहले बड़ी एंटाइटलमेंट बड़ी मांगते हैं। आई थिंक सर बाउंड्रीज मेंटेन करना जरूरी है, रूल्स आर सपोज टू बी इक्वल फॉर एवरीबडी। बस इस गल ते भी मैं पुराना बंदा हैगा भी मैनू ये चीज़ दी सहूलियत, मतलब ये चीज़ एक्स्ट्रा दे दो। आई मीन मैं स्कूल दे विच किसी बच्चे लिए नहीं करांगा, बट सेम चीज़ मेरे है। ਤੁਸੀਂ ਸਕੂਲ ਦੇ ਵਿੱਚ ਕਿਸੇ ਬੱਚੇ ਨੂੰ ਮੈਰਿਟ ਤੋੜ ਕੇ ਉਹਨੂੰ ਨਹੀਂ ਕੋਈ ਐਡਵਾਂਟੇਜ ਦਿਓਗੇ ਆਪਣੇ ਸਕੂਲ ਦੇ ਵਿੱਚ, ਇਸ ਕਰਕੇ ਉਹ ਚੀਜ਼ ਤੁਹਾਡੇ ਵਾਸਤੇ ਵੀ ਅਪਲਾਈ ਹੁੰਦੀ ਹੈ।
अच्छा कभी आपको ये नहीं लगा एक बार चले यार छोड़ दो, एक बार चलो कर लो फिर छोड़ दो, जैसे हम मतलब डाल मतलब पहला चल रहा सी सर, मतलब आई वाज क्लीन फॉर अबाउट ऑलमोस्ट 1.5 ईयर आफ्टर आफ्टर 2019 ट्रीटमेंट, एंड ओदे बाद एक दिन जाके स्मोक कीता, फिर मतलब अपने आप नु शेम जी आई भी की कर लिया तू, इतना इतना बढ़िया तेरा रिकवरी चल रही है, एंड 15 दिन काटते फिर एक पीली, महीना काटता फिर एक पीली, फिर वो रेगुलर बेसिस ते हो गया, फिर छाड़ती ओदे बाद फिर रिजर्वेशन रख ली भी ओ उत्थे जावांगा तां सिगरेट पीआंगा, ओदे बाद उत्थे गया ते सिगरेट पी ली, फिर ओदे बाद रेगुलरली वधदी गई, घट तां होणी नहीं होंदी, सारा कुछ वधदा ही है। जिवें तुसीं ਤੁਹਾਨੂੰ ਇੱਕ ਨੀ 5-6 ਤਰ੍ਹਾਂ ਦੀਆਂ ਪ੍ਰਾਇਮਰੀ ਕਰੋਨਿਕ ਪ੍ਰੋਗਰੈਸਿਵ ਫੇਟਲ ਡਿਜ਼ੀਜ਼ ਹੈਗੀਆਂ। ਪਹਿਲੀ ਹੈ ਕਿ ਜੈਨੇਟਿਕਸ ਹੈ ਸਾਡੀ, ਸ਼ਾਈਨੈਸ ਨੇਚਰ ਚ ਸੀਗੀ, ਸਕਿਜ਼ੋਫਰੇਨੀਆ ਡਾਇਗਨੋਸ ਹੋ ਗਿਆ, ਡਰੱਗ ਅਡਿਕਸ਼ਨ ਦੀ ਹਿਸਟਰੀ ਸੀਗੀ, ਡਾਇਬਟੀਜ਼ ਹੋ ਗਈ, ਐਂਡ ਸੋ ਮੈਨੀ ਅਦਰ ਥਿੰਗਸ ਯੂ ਆਰ ਸਫਰਿੰਗ ਫਰੋਮ, ਰਾਈਟ? ਇੰਨਾ ਸਭ ਕੁਛ ਹੋਣ ਦੇ ਬਾਵਜੂਦ ਤੁਸੀਂ ਮੈਡੀਕੇਸ਼ਨ ਨੂੰ ਸਟਿੱਕ ਕੀਤੇ, ਮੰਥਲੀ ਇੰਜੈਕਸ਼ਨ ਲਗਵਾਉਂਦੇ ਹੋ, ਮੈਡੀਕੇਸ਼ਨ ਸਾਰੀ ਲੈਂਦੇ ਹੋ, ਆਪਣੇ ਸਾਰੇ ਟੈਸਟ ਕਰਾਉਂਦੇ ਹੋ, ਬਟ ਆਈ ਸੀ ਕਿ ਵੀ ਮੇਰੇ ਵਾਸਤੇ ਇੱਕ ਐਕਸੈਪਸ਼ਨ ਹੈ ਕਿ ਇੰਨੀਆਂ ਪ੍ਰਾਇਮਰੀ ਕਰੋਨਿਕ ਬਿਮਾਰੀਆਂ ਹੋਣ ਦੇ ਬਾਵਜੂਦ ਤੁਸੀਂ ਸਕੂਲ ਦੇ ਵਿੱਚ ਐਡਾ ਜ਼ਬਰਦਸਤ ਪਲੇ ਕਰ ਰਹੇ ਹੋ, ਵਿਚ ਇਜ਼ ਕੋਗਨੇਟਿਵ, ਇਹ ਨਹੀਂ ਹੈ ਕਿ ਸਿਰਫ ਹਲ ਚਲਾਉਣ ਵਾਲਾ ਜਾਂ ਜ਼ੋਰ ਵਾਲਾ ਹੈ, ਤੁਸੀਂ ਇੰਨੀਆਂ ਰੋਟਰੀ ਮੀਟਿੰਗਸ ਕਰਾਉਂਦੇ ਹੋ, ਤੁਸੀਂ ਇੰਨੀਆਂ ਇਹ ਹੁਣੇ ਪਿੱਛੇ ਨੀਟਸ ਕੰਡਕਟ ਕੀਤਾ, IAS ਦੇ ਟੈਸਟ ਤੁਸੀਂ ਕੰਡਕਟ ਕੀਤੇ, ਇੰਨਾ ਹਾਈ ਪ੍ਰੋਫਾਈਲ ਕੰਮ ਕਰਨੇ, ਇੰਨੇ ਅਕਾਊਂਟੇਬਲ ਰਿਸਪੋਂਸੀਬਲ ਕੰਮ ਕਰਨੇ, ਇਜ਼ ਇਟ ਪੋਸੀਬਲ ਫਾਰ ਏ ਪੇਸ਼ੈਂਟ? ਬਿਲਕੁਲ ਪੋਸੀਬਲ ਹੈ ਸਰ, ਇਫ ਹੀ ਇਜ਼ ਰੈਡੀ ਟੂ ਟੇਕ ਹਿਸ ਓਨ ਰਿਸਪੋਂਸੀਬਿਲਿਟੀ, ਐਵਰੀਥਿੰਗ ਇਜ਼ ਪੋਸੀਬਲ। ਮਤਲਬ ਇਹ ਨਹੀਂ ਹੋ ਸਕਦਾ ਕਿ ਮੈਂ ਇੰਨੀ, ਮੈਨੂੰ ਇੰਨੀਆਂ ਵਾਰੀਆਂ ਸਕਿਜ਼ੋਫਰੇਨੀਆ ਵੀ ਹੈ, ਮੈਨੂੰ ਡੈਡਿਕਸ਼ਨ ਵੀ ਹੈ, ਮੇਰੇ ਕੋਲੋਂ ਕਿੱਥੋਂ ਕਿੱਥੇ ਇਹੋ ਜਿਹੇ, ਆਈ ਮੀਨ ਜਦੋਂ ਮੇਰੇ ਤੋਂ ਕੋਈ ਮਿਸਟੇਕ ਹੁੰਦੀ ਹੈ ਤੇ ਮੈਂ ਕਹਿ ਦਿੰਦਾ ਵੀ ਹਾਂ ਯੈਸ ਆਈ ਐਮ ਸਿਕ, ਆਈ ਹੈਵ ਅ ਡਿਜ਼ੀਜ਼ ਟੂ ਮਾਈ ਸੈਲਫ, ਮੈਂ ਆਪਣੇ ਆਪ ਨੂੰ ਕਹਿੰਦਾ ਵੀ ਆਈ ਐਮ ਸਿਕ, ਆਈ ਹੈਵ ਅ ਡਿਜ਼ੀਜ਼, ਬਟ ਕਮਿੰਗ ਟੂ ਟੇਕਿੰਗ ਰਿਸਪੋਂਸਿਬਿਲਿਟੀ, ਮੇਰੇ ਮਾਇੰਡ ਵਿੱਚ ਕਲੀਅਰ ਹੁੰਦਾ ਹੈ ਵੀ ਨੋ ਡਿਸਓਨੈਸਟੀ, ਐਵਰੀਥਿੰਗ ਹੈਜ਼ ਟੂ ਬੀ ਟ੍ਰਾਂਸਪੇਰੈਂਟ, ਐਂਡ ਸਾਰਾ ਕੁਛ ਟਰੁੱਥਫੁੱਲੀ ਹੋਣਾ ਚਾਹੀਦਾ। ਸੋ ਇਹ ਤਿੰਨ ਚੀਜ਼ਾਂ ਮਤਲਬ ਆਏ, ਕੀਪ ਇਟ ਇਨ ਮਾਇੰਡ ਵੀ ਇਟ ਸ਼ੁੱਡ ਬੀ ਦੇਅਰ, ਫਿਰ ਹੀ ਮੈਂ ਫੰਕਸ਼ਨ ਕਰ ਸਕਦਾ, ਨਹੀਂ ਤਾਂ ਨਹੀਂ ਕਰ ਸਕਦਾ। ਕੀ ਮੈਨੂੰ ਇਹ ਫਿਰ ਗੱਲ ਸਮਝਾਓ ਕਿ ਜਦੋਂ ਤੁਸੀਂ ਕੰਮ ਤੇ ਜਾਂਦੇ ਹੋ, ਤੁਹਾਡੇ ਦਿਮਾਗ ਚ, ਤੁਸੀਂ ਹੁਣ ਸਪੋਜ਼ ਕਰੋ ਸਕੂਲ ਚ ਗਏ, ਈਵਨ ਇਫ ਯੂ ਆਰ ਓਨਰ, ਮਤਲਬ ਤੁਸੀਂ ਮਾਲਕ ਹੋ, ਬਟ ਤੁਸੀਂ ਕਦੀ ਇਸ ਤਰ੍ਹਾਂ ਸ਼ੋਅ ਨਹੀਂ ਕੀਤਾ ਕਿ ਮੈਂ ਮਾਲਕ ਹਾਂ, ਮੈਂ ਗ੍ਰੈਂਡਿਓਸ ਹਾਂ, ਮੈਂ ਸਕੂਲ ਚਲਾ ਰਿਹਾ, ਬਟ ਤੁਸੀਂ ਐਜ਼ ਏ ਵਰਕਰ ਉੱਥੇ ਜਾਂਦੇ ਹੋ, ਐਡਮਿਨਿਸਟ੍ਰੇਸ਼ਨ ਕਰਦੇ ਹੋ, ਸਾਰੇ ਕੰਮ ਕਰਦੇ ਹੋ। ਪਹਿਲੀ ਗੱਲ ਤੇ ਇਹ ਬੜੀ ਹੈਰਾਨੀ ਵਾਲੀ ਹੈ ਕਿ ਮੈਂ ਦੇਖਿਆ ਪੇਸ਼ੈਂਟਸ ਕਹਿੰਦੇ ਨਹੀਂ ਜੀ ਰੈਜ਼ਿਡਿਊਅਲ ਸਿੰਪਟਮਸ ਹੈ, ਇਹ ਸਿੰਪਟਮਸ ਹੈ, ਉਹ ਸਿੰਪਟਮਸ ਹੈ, ਤੇ ਇੱਕ ਤੁਸੀਂ ਮੈਨੂੰ ਇਹ ਨਹੀਂ ਸਮਝ ਆਈ ਕਿ ਇੰਨੇ ਮਤਲਬ ਰਿਫਾਈਨ ਕੰਮ ਕਰਨੇ, ਇੱਕ ਹੁੰਦਾ ਸਿਰਫ ਕਰੂਡ ਜੇ ਕੰਮ, ਮੈਂ ਦੇਖ ਰਹਾ ਹੂੰ ਸਕੂਲ ਕੋ, ਯੂ ਕੁਡ ਹੈਵ ਸੈਡ ਮੈਂ ਸਕੂਲ ਕੀ ਐਡਮਿਨਿਸਟ੍ਰੇਸ਼ਨ ਕੋ ਦੇਖ ਰਹਾ ਹੂੰ, ਆਪ ਦੇਖਨੇ ਵਾਲਾ ਕੰਮ ਨਹੀਂ ਕਰਤੇ, ਆਪ ਸੁਬਹ ਜਾਤੇ ਹੋ, ਸ਼ਾਮ ਤੱਕ ਪੂਰਾ ਪੂਰਾ ਕੰਮ ਮੇਂ ਇਨਵੋਲਵ ਰਹਤੇ ਹੋ, ਔਰ ਜਬ ਆਪ ਕੰਮ ਪੇ ਰਹਤੇ ਹੋ ਤੋ ਫਿਰ ਆਪਕੇ ਅੰਦਰ ਕਿਆ ਚੱਲ ਰਹਾ ਹੋਤਾ ਹੈ ਕਿ ਇਸ ਟਾਈਮ ਪੇ ਮੇਰੇ ਕੋ ਕੌਨ ਸੀ ਚੀਜ਼ੋ ਕੇ ਲੀਏ ਅਵੇਅਰ ਰਹਿਣਾ, ਯੇ ਸਾਰੀ ਚੀਜ਼ੇ ਯੂ ਹੈਵ ਡਨ ਇਟ? ਨਹੀਂ ਸਰ, ਮੇਰੇ ਜੋ ਮੈਂ ਇੱਥੋਂ ਹਰਮਿਟੇਜ ਤੋਂ ਸਿੱਖਿਆ ਹੈ, ਬੇਸਿਕਲੀ ਇਹ ਚੀਜ਼ ਹੈ ਬਈ ਵਟ ਐਵਰ ਯੂ ਆਰ ਡੂਇੰਗ ਯੂ ਹੈਵ ਟੂ ਟੇਕ ਦ ਰਿਸਪੋਂਸੀਬਿਲਿਟੀ ਫੋਰ ਦੈਟ। ਸੋ ਜਿਵੇਂ ਮੈਂ ਕੰਡਕਟ ਐਗਜ਼ਾਮ ਕੰਡਕਟ ਦੀ ਗੱਲ ਕਰਾਂ,
ਤੇ ਐਵਰੀਥਿੰਗ ਹੈਜ਼ ਟੂ ਬੀ ਟ੍ਰਾਂਸਪੇਰੈਂਟ, ਕਿਹਨੂੰ ਕੀ ਮਿਲ ਰਿਹਾ, ਕਿਹਨੂੰ ਕੀ ਜਾ ਰਿਹਾ, ਐਨੀ ਫਲਾਇੰਗ ਸਪੋਟ ਕਮਿੰਗ ਇਨ, ਸਾਰਿਆਂ ਨੂੰ ਦੇਖਣਾ ਚਾਹੀਦਾ ਵੀ ਵਟ ਆਲ ਇਜ਼ ਹੈਪਨਿੰਗ. ਐਂਡ ਸੇਮ ਕਮਸ ਇਨ ਐਕਸ਼ਨ ਇਨ ਦਾ ਸਕੂਲ ਵਰਕ. ਸੋ ਦ ਫਸਟ ਥਿੰਗ ਦੈਟ ਆਈ ਲਰਨਡ ਬਈ ਇਹ ਕਿੱਦਾਂ ਅਚੀਵ ਕਰਨਾ ਹੈ, ਦੈਟ ਇਜ਼ ਥਰੂ ਐਕਸ਼ਨ. ਐਕਸ਼ਨ, ਹਾਂ. ਜਸਵੀਰ ਸਰ ਦੀ ਅਤੇ ਵਾਲੀਆ ਸਰ ਦੀ ਮੀਟਿੰਗ ਸੀਗੀ, ਉਦੋਂ ਮੈਂ ਪੁੱਛਿਆ ਸੀਗਾ ਵੀ ਸਰ ਇਹ ਜੋ ਤੁਸੀਂ ਚੀਜ਼ ਕਹਿ ਰਹੇ ਹੋ ਇਹਨੂੰ ਕਿੱਦਾਂ ਅਚੀਵ ਕਰਨਾ. ਐਂਡ ਵਾਲੀਆ ਸਰ ਸੈਡ ਐਕਸ਼ਨ, ਦ ਓਨਲੀ ਥਿੰਗ ਦੈਟ ਵਿਲ ਸ਼ੋ ਐਂਡ ਰਿਫਲੈਕਟ ਔਨ ਸਮਬਡੀ ਇਜ਼ ਹਿਜ਼ ਐਕਸ਼ਨ. ਸੋ ਮੈਂ ਉਹਦੇ ਬਾਰੇ ਪ੍ਰੇਜ਼ ਨਹੀਂ ਕਰਦਾ, ਮੈਂ ਉਹਦੇ ਬਾਰੇ ਆਪਣੇ ਆਪ ਦੇ ਬਾਰੇ ਮਤਲਬ ਗੱਲਾਂ ਨਹੀਂ ਕਰਦਾ. ਕੁਐਸਚਨ ਪੁੱਛਿਆ ਵਾਲੀਆ ਸਾਹਿਬ ਨੂੰ, ਜਸਵੀਰ ਸਿੰਘ ਨੂੰ, ਕਿ ਮੈਨੂੰ ਇਹਦੇ ਬਾਰੇ ਇੱਕ ਦੱਸੋ ਕਿ ਵਟ ਇਜ਼ ਸ਼ੁਡ ਬੀ ਦਾ ਥਿੰਗ. ਡੈਰੀਵੇਟਿਵ ਕੋਈ ਗੱਲਾਂ ਨਹੀਂ, ਕੋਈ ਮੈਨੂਪੁਲੇਸ਼ਨ ਨਹੀਂ, ਕੋਈ ਟਾਕ ਨਹੀਂ, ਕੋਈ ਵਿਕਟਮਾਈਜੇਸ਼ਨ ਨਹੀਂ, ਕੋਈ ਸਟੋਰੀ ਫਾਰਮੇਸ਼ਨ ਨਹੀਂ. ਐਕਸ਼ਨ ਇਜ਼ ਦਾ ਓਨਲੀ ਵਨ ਇੰਡੀਕੇਟਰ ਆਫ ਸਕਸੈਸ. So, I remember mom and dad planned some vacations together. They have already gone for, matlab already 9 vacations pe ja rahe hain and 6 hafte aur jana hai. Matlab ye ki ho gaya ki matlab all the way they are on a vacations, assi hun America ja rahe hain, assi hun itthe ja rahe hain, assi itthe, eh, why are we matlab giving all the school to you? So, before leaving for one vacation, he said we are ਛੁੱਟੀਆਂ ਦੇ ਵਿੱਚ ਵਿੱਚ ਹੋਣਾ ਚਾਹੀਦਾ. ਮਾਈ ਫਾਦਰ ਸੈਡ ਦਿਸ ਟੂ ਮੀ. ਤੇ ਮੈਨੂੰ ਐਕਸਪੀਰੀਅੰਸ ਤਾਂ ਸੀਗਾ, ਬਟ ਆਈ ਹੈਡ ਨੈਵਰ ਫਿਜ਼ੀਕਲੀ, ਮਤਲਬ ਆਈ ਹੈਡ ਨੈਵਰ ਡਨ ਇਟ ਇਨ ਅ ਪਿਕਚਰਾਈਜ਼ਡ ਮੈਨਰ, ਜਿੱਦਾਂ ਪਿਕਚਰ ਬਣੀ ਹੁੰਦੀ ਨਾ ਉੱਦਾਂ. ਸੋ ਆਈ ਸਟਾਰਟਡ ਵਿਦ ਇਟ, ਮੈਂ ਕੰਮ ਕੀਤਾ. ਐਂਡ ਯੂ ਵੋਂਟ ਬਿਲੀਵ ਇਟ, 1 ਤਰੀਕ ਨੂੰ ਸਕੂਲ ਖੁੱਲ੍ਹਣਾ ਸੀ ਐਂਡ 1 ਤਰੀਕ ਨੂੰ ਹੀ ਕੰਮ ਖਤਮ ਹੋਇਆ. Okay. And I think dad no satisfaction see behind he has done what I asked him to do, and he was confident enough to give me more responsibility. ਪਰ ਇਸ ਤਰ੍ਹਾਂ ਹੈ ਕਿ ਅਸੀਂ ਭਾਰਤ ਵਰਸ਼ਨ ਚ ਤੇ ਪੰਜਾਬ ਚ ਨਾ ਡੈਡ ਇਸ ਵਾਸਤੇ ਨਹੀਂ ਰੱਖਦੇ. ਅੱਛਾ, ਡੈਡ ਤੇ ਅਸੀਂ ਰੱਖਦੇ ਹਾਂ ਡਿਸਓਬੇ ਵਾਸਤੇ ਤੇ ਡਿਫਾਈਂਡ ਬਿਹੇਵੀਅਰ ਵਾਸਤੇ. ਸਾਡਾ ਮਤਲਬ ਹੁੰਦਾ ਕਿ ਪਿਓ ਹੈ ਤੇ ਇਹ ਪਿਓ ਨੂੰ ਤਾਂ ਝੰਬੋ, ਇਹਨੇ ਬੱਚਾ ਜੰਮਿਆ ਕਿਉਂ ਸਾਡੇ ਵਰਗਾ? ਮਤਲਬ ਤੁਸੀਂ ਦੱਸੋ ਨਾ, ਇਹ ਕਲਚਰ ਹੈ ਕਿ ਸਾਡੇ ਇੱਥੇ ਪਿਓ ਹੋਣਾ ਜਿਹੜਾ ਨਾ ਕੋਈ ਬਹੁਤ ਵੱਡਾ ਐਡਵਾਂਟੇਜ ਨਹੀਂ ਹੈ. ਪਿਓ ਦੀ ਗੱਲ ਮੰਨੀ ਜਿਹੜੀ ਹੈ ਨਾ, ਇਹ ਇੱਕ ਤਰ੍ਹਾਂ ਦੀ ਪੰਜਾਬੀ, ਮਤਲਬ ਅਸੀਂ ਕਹਿੰਦੇ ਹਾਂ ਕਿ ਵੀ ਇਹ ਬੰਦਾ ਕੀ ਹੋਇਆ ਜਿਹੜਾ ਪਿਓ ਦੀ ਗੱਲ ਮੰਨ ਲੇ. ਸੋ ਵਟ ਇਜ਼ ਸੇਜ਼ ਇਜ਼ ਸੇਇੰਗ ਇਜ਼, ਕੈਨ ਵੀ ਬਿਲੀਵ ਇਟ ਕਿ ਫਾਦਰ ਨੇ ਕਿਹਾ ਸੀਗਾ ਕਿ ਮੈਂ ਜਾ ਰਿਹਾ ਛੁੱਟੀਆਂ ਤੇ, ਐਂਡ ਆਈ ਵਾਂਟ ਕਿ ਪਿੱਛੋਂ ਸਕੂਲ ਦਾ ਇੰਨਾ ਕੰਮ ਤੂੰ ਕਰਕੇ ਰੱਖਣਾ, ਵਿਚ ਇਜ਼ ਅ ਬਿਗ ਸਬਸਟੈਂਸ਼ੀਅਲ, ਉਹਦੀ ਕੰਸਟਰਕਸ਼ਨ ਕਰਕੇ ਰੱਖਣੀ ਹੈ. ਕੰਸਟਰਕਸ਼ਨ ਕੰਪਲੀਟ ਹੋਣੀ ਚਾਹੀਦੀ ਹੈ ਜਦੋਂ ਤੱਕ ਛੁੱਟੀਆਂ ਖਤਮ ਹੋਣ ਤੇ ਸਕੂਲ ਦੁਬਾਰਾ ਲੱਗੇ. ਦੈਟਸ ਵਾਟ ਹੀ ਸੈਡ. ਉਹ ਪੂਰਾ ਕੰਪਲੀਟ ਹੋ ਗਿਆ ਲਾਸਟ ਮੂਮੈਂਟ ਤੇ ਕੰਪਲੀਟ ਹੋਇਆ. ਤੇ ਵਰ ਯੂ ਸੈਟੀਸਫਾਈਡ ਕਿ ਵੀ ਤੁਸੀਂ ਇਹਨਾਂ ਵੱਡਾ ਕੰਮ ਅਕੰਪਲਿਸ਼ ਕੀਤਾ? ਹਾਂਜੀ, ਆਈ ਵਾਸ ਸੈਟੀਸਫਾਈਡ. ਐਂਡ ਜੋ ਅੱਗੇ ਦਾ ਕੰਮ ਮੈਨੂੰ ਮਿਲ ਰਿਹਾ, ਜੋ ਅੱਗੇ ਮੇਰੀ ਰਿਸਪੋਂਸਿਬਿਲਿਟੀਜ਼ ਬਣਦੀਆਂ, ਉਹ ਸੁਣ ਕੇ ਹੋਰ ਅੱਛਾ ਲੱਗਦਾ. ਇਹ ਜਿਹੜਾ ਅੱਗੇ ਦਾ ਕੰਮ ਤੁਹਾਨੂੰ ਮਿਲ ਰਿਹਾ, ਇੱਕ ਕੌਣ ਦਿੰਦਾ ਤੁਹਾਨੂੰ ਕੰਮ? ਇਹ ਡੈਡ ਹੀ ਦਿੰਦੇ ਸਰ. ਓਹੋ, ਸਾਡੇ ਗੱਲ ਇਹ ਨਹੀਂ ਹੈ. ਗੱਲ ਦੇਖੋ ਸੁਣਨ ਵਾਲੀ ਹੈ, ਸਾਡੇ ਡੈਡ ਸਾਨੂੰ ਪ੍ਰੋਗਰਾਮ ਦਿੰਦੇ ਆ ਕਿ ਨੈਕਸਟ ਬੈਟਰ ਤੇਰਾ ਏਜੰਡਾ ਇਹ ਹੈ, ਮੈਂ ਛੁੱਟੀਆਂ ਜਾ ਰਿਹਾ, ਇਹ ਸਕੂਲ ਦੇ ਜਿਹੜੇ ਕੰਮ ਹੈ
ਜਿਸ ਇੰਟੈਂਸਿਟੀ ਦਾ ਸਕੂਲ ਹੈ, ਜਿਸ ਜਿੰਨਾ ਟੌਪ ਸਕੂਲ ਹੈ ਚੰਡੀਗੜ੍ਹ ਦਾ, ਇਹਦੀ ਸਾਰੀ ਰਿਸਪੋਂਸੀਬਿਲਿਟੀ ਮੈਂ ਤੈਨੂੰ ਦੇ ਕੇ ਜਾ ਰਿਹਾ, ਜਿੱਥੇ ਕਿ ਹੋਸਟਲਸ ਹੈ, ਬੱਚੇ ਹੈ, ਸਭ ਕੁਛ ਹੈ, 900 ਟੀਚਰਸ ਹੈ। ਸੋ ਜਦੋਂ ਇੱਕ ਫਾਦਰ ਇੱਕ ਕਹਿ ਕੇ ਜਾ ਰਿਹਾ ਕਿ ਮੇਰੇ ਪਿੱਛੋਂ ਤੂੰ ਇਹ ਕੰਮ ਕਰਨਾ, ਐਂਡ ਬੱਚਾ ਕਹਿ ਰਿਹਾ ਅੱਛਾ ਫਾਦਰ ਨੇ ਕਿਹਾ ਇਹ ਕੰਮ ਕਰਨਾ, ਡੂ ਯੂ ਥਿੰਕ ਵੀ ਕੈਨ ਡੂ ਇਟ? ਸਾਡੇ ਕਲਚਰ 'ਚ ਕਿੱਥੇ ਹੈਗਾ? ਦੈਟ ਇਜ਼ ਵਟ ਵੀ ਰੂਇਨ ਆਰ ਲਾਈਫ, ਕਿ ਅਸੀਂ ਆਪਣੇ ਫਾਦਰ ਦੀ ਇੰਸਟਰਕਸ਼ਨਸ ਨੂੰ, ਈਵਨ ਇਫ ਸਕੂਲ ਤਾਂ ਇਹਦਾ ਹੀ ਹੈ, ਬਟ ਫਾਦਰ ਦੀ ਇੰਸਟਰਕਸ਼ਨਸ ਨੂੰ ਫੋਲੋ ਕਰਨਾ, ਦੈਟ ਇਜ਼ ਵਟ ਇਟ ਇਜ਼ ਰਿਕਵਰੀ ਇਜ਼। ਐਕਚੁਅਲੀ ਸਰ ਮੈਂ ਉਹ ਸਾਰਾ ਕੁਝ ਅਪਲਾਈ ਕਰਦਾ ਜੋ ਪ੍ਰੋਗਰਾਮ ਮੈਨੂੰ ਕਰਦਾ। ਫਸਟ ਐਂਡ ਫੋਰਮੋਸਟ ਚੀਜ਼, ਮੈਂ ਜਦੋਂ 3-4 ਸਾਲ ਪਹਿਲਾਂ ਅਪਲਾਈ ਕੀਤੀ ਸੀਗੀ, ਆਈ ਅਪਲਾਈਡ ਬਈ ਐਟ ਮਾਈ ਵਰਕ ਪਲੇਸ, ਦੇਰ ਉੱਥੇ ਬਾਉਂਡਰੀਜ਼ ਹੋਣੀਆਂ ਚਾਹੀਦੀਆਂ। ਐਟ ਯੋਰ ਵਰਕ ਪਲੇਸ ਬਾਉਂਡਰੀਜ਼ ਹੋਣੀਆਂ ਚਾਹੀਦੀਆਂ, ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਇਹ ਹੈ ਸਰ ਬਈ, ਕਿਉਂਕਿ ਮੇਰੀ ਮੋਸਟ ਆਫ ਮਾਈ ਫੈਮਿਲੀ ਮੈਂਬਰਸ ਆਰ ਵਰਕਿੰਗ ਇਨ ਦਾ ਸਕੂਲ, ਐਂਡ ਉੱਥੇ ਜਿਹੜੇ ਬਾਉਂਡਰੀ ਨਾ ਹੋਏ ਆਪਸ ਵਿੱਚ, ਤੇ ਕੰਮ ਇਜ਼ ਨਾਟ ਗੋਇੰਗ ਟੂ ਵਰਕ। ਯਾਰ ਮੈਨੂੰ ਥੋੜ੍ਹਾ ਸਮਝਾ, ਕਿਉਂਕਿ ਦੁਨੀਆ ਦੀਆਂ ਮੈਂ ਸਾਰੀਆਂ ਆਰਗਨਾਈਜੇਸ਼ਨ ਜਿਨ੍ਹਾਂ ਦੇ ਵਿੱਚ ਘਰੇਲੂ ਬੰਦੇ ਕੰਮ ਕਰਦੇ ਆ ਨਾ, ਇਹਨਾਂ ਆਰਗਨਾਈਜੇਸ਼ਨ ਦਾ ਡਾਊਨਫਾਲ ਦੇਖਿਆ। ਇੱਕ ਸਰ ਮੈਂ ਇੱਕ ਇੰਸੀਡੈਂਟ ਦੱਸਾਂਗਾ, ਮੇਰੇ ਫਾਦਰ US ਗਏ ਹੋਏ ਸੀਗੇ, ਮੇਰੀ ਸਿਸਟਰ ਕਜ਼ਨ ਸਿਸਟਰ ਹੈਗੀ ਆ, ਉਹ ਉੱਥੇ ਰਹਿੰਦੀ ਬੋਸਟਨ ਵਿੱਚ, ਤੇ ਉਹਨਾਂ ਦੇ ਘਰੇ ਆਪਾਂ ਵੀਡੀਓ ਕਾਲ ਤੇ ਗੱਲ ਕਰ ਰਹੇ ਸੀਗੇ, ਤੇ ਮੈਂ ਕਿਹਾ ਜਦੋਂ ਉਹਨਾਂ ਨੇ ਚੱਕਿਆ ਮੇਰਾ ਕਾਲ, ਮੈਂ ਕਿਹਾ ਹਾਂਜੀ ਗੁੱਡ ਮਾਰਨਿੰਗ ਸਰ, ਤੇ ਮੇਰੇ ਗੁੱਡ ਮਾਰਨਿੰਗ ਸਰ ਨਿਕਲਿਆ, ਤੇ ਮੇਰੀ ਸਿਸਟਰ ਨੂੰ ਲੱਗਿਆ ਪਤਾ ਨੀ ਕੌਣ ਕਿਹਦੇ ਨਾਲ ਗੱਲ ਕਰ ਰਿਹਾ, ਐਂਡ ਸ਼ੀ ਵਾਕ ਬਾਏ ਐਂਡ ਸੈਡ ਅੱਛਾ ਤੂੰ ਸਰ ਬੁਲਾਉਂਦਾ, ਸੋ ਸ਼ੀ ਵਾਸ ਅ ਬਿਟ ਸਰਪ੍ਰਾਈਜ਼ਡ। But that's a standard you need to maintain. And that's a contribution of recovery. Boundaries is a contribution of recovery. ਇਹਦਾ ਮਤਲਬ ਜਿਹੜੀਆਂ ਬਾਉਂਡਰੀਜ਼ ਹੈ ਸਿਰਫ ਤੁਹਾਨੂੰ ਅਡਿਕਸ਼ਨ ਦੇ ਟ੍ਰੀਟਮੈਂਟ ਵਾਸਤੇ ਨਹੀਂ ਕੰਮ ਆਉਂਦੀਆਂ। ਸਾਡੇ ਇੰਸਟੀਚਿਊਟ ਐਂਡ ਜਿੱਥੇ ਅਸੀਂ ਆਮ ਤੌਰ ਤੇ ਸੋਚਿਆ ਜਾਂਦਾ ਕਿ ਜੇ ਇੰਸਟੀਚਿਊਟ ਹੈ ਜਿੱਥੇ ਇੱਕ ਤੋਂ ਵੱਧ ਪਰਿਵਾਰ ਦੇ ਮੈਂਬਰ ਕੰਮ ਕਰਦੇ ਹੈ, ਉਹਦੇ ਵਿੱਚ ਬੜਾ ਕਿਓਸ ਤੇ ਬੜਾ ਘਮਸਾਨ ਚੱਲਦਾ ਰਹਿੰਦਾ। ਸੋ ਮੈਨੂੰ ਜਦੋਂ ਵੀ ਕੰਮ ਦੀ ਗੱਲ ਕਰਨੀ ਹੁੰਦੀ ਸੀ, ਮੂੰਹ ਚੋਂ ਸਾਰੀ ਨਿਕਲਦਾ ਸੀ ਵੀ ਇਹਦੇ ਬਾਰੇ ਦੱਸੋ ਕੀ ਕਰਨਾ। ਇਹ ਸਿਰਫ ਤੁਸੀਂ ਪੁੱਛਣ ਵਾਸਤੇ ਕਰਦੇ ਵੀ ਖੁਸ਼ ਹੋ ਜਾਣ, ਮੈਂ ਪੁੱਛਦਾ ਕਿ ਕਰਦੇ ਵੀ ਹੋ? ਕਰਦਾ ਵੀ ਹੈ ਸਰ। ਐਂਡ ਯੂ ਬਲੀਵ ਦੈਟ ਯੂਰ ਫਾਦਰ ਇਜ਼ ਸੋ ਕੰਪੀਟੈਂਟ ਦੈਟ ਹੀ ਕੈਨ ਟੈਲ ਯੂ ਕਿ ਵੀ ਇਹ ਕਰਨਾ ਬੇਟੇ, ਇਹ ਕਰਨਾ ਬੇਟੇ, ਇਹ ਕਰ। ਉਹਨਾਂ ਦਾ ਐਕਸਪੀਰੀਅੰਸ ਹੈ ਸਰ, ਹੀ ਹੈਜ਼ 35-40 ਇਅਰਸ ਐਕਸਪੀਰੀਅੰਸ, ਸੋ ਯੂ ਰਿਸਪੈਕਟ ਦੈਟ ਐਕਸਪੀਰੀਅੰਸ, ਐਂਡ ਯੂ ਆਰ ਦਾ ਵਨ ਹੂ ਬਲੀਵਸ ਇਨ ਓਬੀਡੀਅੰਸ ਟੂਵਰਡ ਯੂਰ ਪੇਰੈਂਟਸ। ਬਿਲਕੁਲ। ਐਂਡ ਯੂ ਆਰ ਦਾ ਵਨ ਹੂ ਆਲਵੇਜ਼ ਵਰ ਡਿਸਓਬੀਡੀਅੰਟ ਟੂਵਰਡ ਯੂਰ ਪੇਰੈਂਟਸ ਇਨ ਦਾ ਚਾਈਲਡਹੁੱਡ। ਇਹੀ ਸੀਗਾ, ਇਹੀ ਸੀ ਬਚਪਨ ਕਿੱਥੋਂ ਸ਼ੁਰੂ ਹੋਇਆ ਸੀਗਾ, ਆਪਣੇ ਪੇਰੈਂਟਸ ਦੇ ਅਗੇਂਸਟ ਹੀ ਰਿਵੋਲਟ ਕਰਕੇ। ਅੱਜ ਯੂ ਬਿਕਮ ਦਾ ਮੋਸਟ ਓਬੀਡੀਅੰਟ ਪਰਸਨ, ਐਂਡ ਦੈਟ ਇਜ਼ ਅ ਜਸਟ ਸਿੰਗਲ ਮੋਸਟ ਫੈਕਟਰ ਹੈ ਜਿਹੜਾ ਕਿ ਸਾਡੀ ਲਾਈਫ ਨੂੰ ਬਚਾ ਸਕਦਾ, ਸਿੰਗਲ ਮੋਸਟ ਫੈਕਟਰ। ਬੰਦਾ ਕੁਛ ਨਾ ਕਰੇ, ਇੱਕ ਸਿਰਫ ਕੰਮ ਕਰ ਲਏ ਆਪਣੇ ਮਾਂ ਪਿਓ ਦੀ ਮਤਲਬ ਕਹਿ ਦੇ ਵਿੱਚ ਆ ਜਾਏ। ਵੈਰੀ ਟਫ ਲਰਨਿੰਗ ਬੱਚੇ। ਬਾਉਂਡਰੀਜ਼ ਨੂੰ ਥੋੜ੍ਹਾ ਜਿਹਾ ਹੋਰ ਐਕਸਪਲੇਨ ਕਰੋਗੇ, ਚਲੋ ਕਿ ਆਪਾਂ ਆਪਣੀ ਲਾਈਫ ਜਗ੍ਹਾ ਤੇ ਰਹਿੰਦੇ ਹਾਂ, ਤੁਹਾਡੀ ਵਾਈਫ ਵੀ ਉੱਥੇ ਹੀ ਹੈ, ਬੱਚਾ ਵੀ ਉੱਥੇ ਹੀ ਹੈ, ਤੁਹਾਡਾ ਘਰ ਵੀ ਉੱਥੇ ਹੀ ਹੈ, ਸਕੂਲ ਵੀ ਉੱਥੇ ਹੀ ਹੈ, ਪੇਰੈਂਟਸ ਵੀ ਉੱਥੇ ਹੀ ਹੈ, ਫਿਰ ਵੀ ਆਪਣੀਆਂ ਬਾਉਂਡਰੀਜ਼ ਨੂੰ ਕਿਵੇਂ, ਮਤਲਬ ਜੇ ਉਹਨਾਂ ਦੇ ਕੰਮ ਹੈ ਉਹ ਕਰਦੇ ਹੋ ਤੁਸੀਂ ਕਿ ਹਰ ਇੱਕ ਦੂਜੇ ਦੇ ਕੰਮ ਕਰੀ ਜਾਂਦੇ ਹੋ? ਨਹੀਂ ਨਹੀਂ ਸਰ, ਮਤਲਬ ਮੈਂ ਮੇਰੇ ਹਿਸਾਬ ਨਾਲ ਆਈ ਥਿੰਕ ਆਈ ਫੀਲ ਕਿ ਵਟ ਐਵਰ ਅ ਪਰਸਨ ਇਜ਼ ਡੂਇੰਗ ਆਈ ਸ਼ੁੱਡ ਰਿਸਪੈਕਟ ਦੈਟ। ਓਕੇ, ਮਤਲਬ ਜੇ ਇਫ ਈਵਨ ਜਦੋਂ ਨਹੀਂ ਵੀ ਕਰ ਪਾ ਰਿਹਾ ਆਈ ਸ਼ੁੱਡ ਰਿਸਪੈਕਟ ਦੈਟ ਆਲਸੋ। ਮੈਂ ਮੈਨੂੰ ਉਹਦੇ ਨਾਲ ਬੇਸਿਕਲੀ ਉਹਦੀ ਕਪੈਸਿਟੀ ਸਮਝ ਆਉਂਦੀ ਹੈ।
ਜਦੋਂ ਮੈਂ ਆਪਣੇ ਕਿਸੇ ਵਰਕਰ ਨੂੰ ਜਾਂ ਫਿਰ ਆਪਣੇ ਕਿਸੇ ਸਟਾਫ ਨੂੰ ਟਾਸਕ ਦੇਣਾ ਹੁੰਦਾ ਤਾਂ ਮੈਨੂੰ ਪਹਿਲਾਂ ਤੋਂ ਜਜਮੈਂਟ ਹੈਗੀ ਹੈ ਵੀ ਇਹਦੀ ਕਿੰਨੀ ਕਪੈਸਿਟੀ ਹੈ, ਇਹਨੂੰ ਕੰਮ ਮਿਲੇਗਾ ਤੇ ਕਰ ਪਾਏਗਾ ਜਾਂ ਨਹੀਂ। ਓਕੇ, ਤੇ ਜੇ ਉਹ ਨਹੀਂ ਕਰ ਪਾਉਂਦਾ ਖਿੱਚ ਨਹੀਂ ਆਉਂਦੀ? ਖਿੱਚ ਨਹੀਂ ਆਉਂਦੀ। ਉਹਦੇ ਬਾਅਦ ਮਤਲਬ ਮੈਂ ਆਈ ਡੂ ਇਟ ਔਨ ਇਸ ਬਿਹਾਫ। ਮਤਲਬ ਹੁਣੇ ਪਿੱਛੇ ਸੀਗਾ ਵੀ ਮੇਰਾ ਸਟੇਟ ਮੈਨੇਜਰ ਜਿਹੜਾ ਸੀਗਾ ਉਹਨੇ ਕਿਤੇ ਜਾਣਾ ਸੀਗਾ, ਮਤਲਬ ਮੈਂ ਉਹਨੂੰ ਰੋਕ ਕੇ ਰੱਖਿਆ ਸੀ ਵੀ ਆਹ ਕੰਮ ਖਤਮ ਕਰਾ ਕੇ ਫਿਰ ਜਾਈ, ਤੇ ਉਹ ਕਹਿੰਦਾ ਵੀ ਨਹੀਂ ਹੁਣ ਜਾਣਾ ਪੈਣਾ। ਮੈਂ ਕਿਹਾ ਠੀਕ ਹੈ ਤੁਸੀਂ ਜਾਓ, ਮੈਂ ਆਪੇ ਕਰਾਵਾਂਗਾ। ਤੁਹਾਨੂੰ ਉਹਨਾਂ ਰਿਜੈਂਟਮੈਂਟ ਨਹੀਂ ਆਈ ਵੀ ਉਹ? ਨਹੀਂ, ਰਿਜੈਂਟਮੈਂਟ ਨਹੀਂ ਆਈ। ਮੈਂ ਉੱਥੇ ਸਮਝ ਗਿਆ ਸੀ ਉਸ ਪੁਆਇੰਟ ਤੇ ਵੀ ਇਹਦੀ ਇੰਨੀ ਕਪੈਸਿਟੀ ਹੈ ਤੇ ਨਹੀਂ ਕਰ ਸਕਦਾ। ਤੁਹਾਨੂੰ ਇਹ ਨਹੀਂ ਲੱਗਾ ਕਿ ਮੈਂ ਬੌਸ ਹਾਂ ਤਾਂ ਮੈਨੂੰ ਡਿਸਓਬੇ ਕਰਕੇ ਗਿਆ? ਨਹੀਂ ਸਰ, ਮੈਨੂੰ ਨਹੀਂ ਲੱਗਿਆ। ਤੁਸੀਂ ਉਹਦਾ ਕੰਮ ਕਰ ਲਿਆ? ਮੈਂ ਉਹਦਾ ਕੰਮ ਕਰ ਲਿਆ। ਐਂਡ ਉਹਨੂੰ ਕਹਿਤਾ ਕਿ ਕੋਈ ਨਹੀਂ ਜਾਓ? ਹਾਂਜੀ। ਇਹਦੀ ਵਾਈਫ ਦੀ ਖਾਸ ਗੱਲ ਹੈ ਕਿ ਇਹਨਾਂ ਨੇ 100 ਡੇਜ਼ ਦੇ ਵਿੱਚ ਮੈਨੂੰ ਕਦੀ ਇਹ ਨਹੀਂ ਕਿਹਾ ਸੁਖਰਾਜ ਵੱਲ ਦੇਖੋ ਇੱਥੇ ਲੱਗੂ ਆ, ਸੁਖਰਾਜ ਵੱਲ ਦੇਖੋ ਇਹਦੇ ਹੱਥ ਕਿਉਂ ਹਿਲਦੇ ਪਏ, ਸੁਖਰਾਜ ਵੱਲ ਦੇਖੋ ਇਹਦੇ ਮੂੰਹ ਚੋਂ ਪਾਣੀ ਕਿਉਂ ਆ ਰਿਹਾ, ਸੁਖਰਾਜ ਅੱਗੇ ਵਰਗਾ ਐਕਟਿਵ ਕਿਉਂ ਨਹੀਂ ਨਜ਼ਰ ਆਉਂਦਾ, ਇਸ ਤਰ੍ਹਾਂ ਨਹੀਂ ਕਦੀ ਕਿਹਾ। ਉਹ ਆਪਣੇ 'ਤੇ ਕੰਮ ਕਰ ਰਹੀ ਸੀ, ਸ਼ੀ ਵਾਜ਼ ਮੇਨਟੇਨਿੰਗ ਹਰ ਓਨ ਪ੍ਰੋਗਰਾਮ। ਐਂਡ ਉਹਦਾ ਜਿਹੜਾ ਪ੍ਰੋਗਰਾਮ ਕੀਤਾ ਸੀਗਾ ਉਹ ਤੁਹਾਡੇ ਘਰ ਜਾ ਕੇ ਕੰਮ ਆਇਆ? ਆਈ ਥਿੰਕ ਸਰ ਉਹੀ ਪ੍ਰੋਗਰਾਮ ਦੇ ਵਜ੍ਹਾ ਤੋਂ ਮੈਂ ਹੁਣ ਇਸ ਜਗ੍ਹਾ ਤੇ ਬੈਠਿਆ। ਨਹੀਂ ਤਾਂ ਯੋਰ ਮਦਰ ਡਿਡ ਦਾ ਪ੍ਰੋਗਰਾਮ, ਯੋਰ ਫਾਦਰ ਡਿਡ ਦਾ ਪ੍ਰੋਗਰਾਮ, ਯੋਰ ਵਾਈਫ ਡਿਡ ਦਾ ਪ੍ਰੋਗਰਾਮ। ਆਈ ਥਿੰਕ ਤਿੰਨਾਂ ਦਾ ਕੰਬਾਈਨਡ ਐਫਰਟ ਸੀਗਾ। ਮੇਰੇ ਫਾਦਰ ਜ਼ਿਆਦਾ ਇੱਥੇ ਆਏ ਨਹੀਂ, ਬਟ ਹੀ ਵਾਜ਼ ਇਨ ਦਾ ਪ੍ਰੋਗਰਾਮ, ਹੀ ਵਾਜ਼ ਅਟੈਂਡਿੰਗ ਐਵਰੀਥਿੰਗ ਔਨਲਾਈਨ। ਹੁਣੇ ਵੀ ਸ਼ਾਮ ਨੂੰ ਜਦੋਂ ਬੈਠੇ ਹੁੰਦੇ ਆ, ਮੋਮ ਮੀਟਿੰਗ ਲਾ ਕੇ ਬੈਠੇ ਹੁੰਦੇ, ਡੈਡ ਟੀਵੀ ਦੇਖ ਰਹੇ ਹੁੰਦੇ, ਬਟ ਆਈ ਨੋ ਦੈਟ ਹੀ ਇਜ਼ ਲਿਸਨਿੰਗ ਐਵਰੀਥਿੰਗ ਦੈਟ ਇਜ਼ ਗੋਇੰਗ ਔਨ ਇਨ ਦਾ ਮੀਟਿੰਗ। ਸੋ ਹਾਊ ਡੂ ਯੂ ਫੀਲ ਕਿ ਤੁਹਾਡੇ ਵਾਸਤੇ ਕਰਦੇ ਪਏ ਕਿ ਆਪਣੇ ਵਾਸਤੇ ਕਰਦੇ? ਆਪਣੇ ਵਾਸਤੇ ਕਰਦੇ ਸਰ, ਉਹਨਾਂ ਨੂੰ ਕੀ ਲੋੜ ਪੈ ਗਈ? ਚੰਗੇ ਭਲੇ ਇੰਨੇ ਸਕਸੈਸਫੁਲ ਐਂਟਰਪ੍ਰੀਨਰ, ਆਪਣਾ ਸਕੂਲ ਕਾਲ ਚਲਾਇਆ, ਤੁਹਾਡੇ ਮਦਰ ਇੰਨੇ ਇੰਨੇ ਐਜੂਕੇਟਡ, ਵੈਲ ਐਜੂਕੇਟਡ। ਆਈ ਥਿੰਕ ਸਰ ਕਿਤੇ ਨਾ ਜਿਹੜੀ ਆਪਸ ਵਿੱਚ ਸਾਡੀ ਡਿਪੈਂਡੈਂਸੀ ਸੀਗੀ, ਮਤਲਬ ਨੋਟ ਮਾਈ ਵਾਈਫ, ਜਸਟ ਦ 3 ਆਫ ਅਸ, ਜਿਹੜੀ ਉਹ ਡਿਪੈਂਡੈਂਸੀ ਸੀਗੀ ਉਹ ਦੈਟ ਵਾਸ ਹਾਵੀ ਹੋ ਰਹੀ ਸੀਗੀ ਸਾਰਿਆਂ ਦੇ ਉੱਤੇ। ਤੇ ਇਹ ਨਹੀਂ ਮੈਨੂੰ ਸਮਝ ਆਈ ਡਿਪੈਂਡੈਂਸੀ ਹਾਵੀ ਹੋ ਗਈ ਸੀ। ਆਈ ਮੀਨ ਮੈਂ ਉਹਨਾਂ ਦੇ ਡਿਪੈਂਡੈਂਟ ਸੀਗਾ ਪੈਸੇ ਲਈ, ਉਹ ਮੇਰੇ ਤੇ ਡਿਪੈਂਡੈਂਟ ਸੀਗੇ ਇਮੋਸ਼ਨਸ ਲਈ, ਤੇ ਇੱਦਾਂ ਹੀ ਚੱਲਦਾ ਰਿਹਾ। ਡੈਡ ਵਾਸ ਨੋਟ ਇਮੋਸ਼ਨਲ ਦੈਟ ਵੇ, ਬਟ ਉਹ ਮੇਰੇ ਉੱਤੇ ਡਿਪੈਂਡੈਂਟ ਸੀਗੇ ਕਿਸੇ ਤਰ੍ਹਾਂ ਤੇ, ਵੀ ਯੈਸ ਇਹਦੇ ਤੋਂ ਆਹ ਚੀਜ਼ ਤਾਂ ਕਰਾਉਣੀ ਹੈ। ਤੇਰੇ ਕੋਲ ਪੈਸੇ ਤੇ ਨਹੀਂ ਮੰਗ ਰਹੇ ਸੀ, ਤੇਰੇ ਤੇ ਪੈਸੇ ਲਗਾ ਰਹੇ ਤੂੰ ਪੈਸੇ ਕੱਢ? ਨਹੀਂ, ਉਹ ਕੁਛ ਹੋਰ ਮੰਗ ਰਹੇ ਸੀ। ਤੁਹਾਨੂੰ ਸਮਝ ਆ ਗਿਆ ਸੀ ਕੁਛ ਉਹ ਕੀ ਹੋਰ ਮੰਗ ਰਹੇ? ਆਈ ਥਿੰਕ ਉਹ ਰਿਸਪੈਕਟ ਮੰਗ ਰਹੇ ਸੀ। ਹਾਂ, ਉਹ ਪੈਸੇ ਦੇ ਰਹੇ ਸੀ ਪਰ ਰਿਸਪੈਕਟ ਤੇ ਰਿਗਾਰਡ ਮੰਗ ਰਹੇ ਸੀ, ਇਹ ਨਾ ਸੋਚਣਾ ਕਿ ਉਹ ਹੀ ਮੰਗ ਰਹੇ ਸੀ ਜੋ ਲਗਾ ਰਹੇ ਸੀ। ਉਹ ਤੋਂ ਬਾਅਦ ਵੀ ਮੇਰਾ ਫੋਲੋ ਅਪ ਬਣਿਆ 1 ਵੀਕ ਦਾ। ਸਰ ਤੁਸੀਂ ਫੋਲੋ ਅਪਸ ਅਟੈਂਡ ਕਰਦੇ ਰਹੇ ਰੈਗੂਲਰ? ਹਾਂਜੀ ਹਾਂਜੀ, ਮਤਲਬ ਫੋਰ ਅਬਾਊਟ 3 ਮੰਥਸ ਮੈਂ 1-1 ਵੀਕ ਤੇ ਗੈਪ ਤੇ ਆਂਦਾ ਰਿਹਾ। ਆਈ ਯੂਜ਼ ਟੂ ਸਟੇ 2 ਨਾਈਟਸ ਹੋ ਗਈ, 1 ਨਾਈਟ ਹੋ ਗਈ, 3 ਨਾਈਟਸ ਹੋ ਗਈ, ਸੋ ਫੋਲੋ ਅਪ ਵਿੱਚ ਰੁਕਣਾ ਹੀ ਰੁਕਣਾ। ਐਂਡ ਆਫਟਰ ਦੈਟ ਫੋਲੋ ਅਪ ਵੱਧ ਗਿਆ, 15 ਦਿਨ ਦਾ ਹੋ ਗਿਆ, ਉਹ ਵੀ ਸੇਮ ਇਟ ਇਜ਼ ਆਊਟ ਪੇਸ਼ੈਂਟ, ਸੇਮ ਹੈ ਸਾਰਾ, ਮੈਡੀਸਿਨਸ ਵੀ ਪੂਰੀਆਂ ਲੈਂਦੇ ਰਹੇ। ਹਾਂਜੀ, ਉਦੋਂ ਤੁਹਾਡਾ ਦਿਲ ਨਹੀਂ ਕੀਤਾ ਮਰਜ਼ੀ ਕਰਨ ਨੂੰ ਕਿ ਮੈਂ ਆਪਣੀ ਮਰਜ਼ੀ ਕਰਾਂ? ਆਈ ਥਿੰਕ ਕਨਸੈਪਟ ਕਾਫੀ ਕਲੀਅਰ ਹੋ ਗਿਆ ਸੀਗਾ ਵੀ ਮੇਰੀ ਮਰਜ਼ੀ ਜਿਹੜੀ ਹੈ ਬਿਮਾਰ ਹੈ।
ਸੋ ਵਾਈਫ ਨੂੰ ਮੈਂ ਸਰੈਂਡਰ ਕਰ ਚੁੱਕਿਆ ਸੀ, ਪੇਰੈਂਟਸ ਨੂੰ ਮੈਂ ਸਰੈਂਡਰ ਕਰ ਚੁੱਕਿਆ ਸੀ, ਡਾਕਟਰ ਨੂੰ ਤਾਂ ਪਹਿਲਾਂ ਹੀ ਕਰ ਚੁੱਕਿਆ ਸੀ। ਸਰ ਫਿਰ ਰੀਲੈਪਸ ਹੋਇਆ? ਨਾਟ ਆਫਟਰ 2019। ਓਕੇ, ਆਈ ਮੀਨ ਸਿਗਰਟ ਸਮੋਕਿੰਗ ਸ਼ੁਰੂ ਹੋ ਗਈ ਸੀ। ਉਹ ਜਿਹੜਾ ਰੀਲੈਪਸ ਸੀਗਾ ਉਹ ਵੀ ਤੇ ਮਤਲਬ ਮੇਰੇ ਵਿੱਚ ਸਾਰੇ ਕਰੈਕਟਡ ਇਫੈਕਟ ਵਾਪਸ ਆ ਗਏ ਸੀਗੇ ਜਿਹੜੇ ਮੇਰੇ ਐਕਟਿਵ ਐਡਿਕਸ਼ਨ ਦੇ ਵਿੱਚ ਸੀ। ਤੇ ਸਰ ਫੈਮਿਲੀ ਉਸ ਟਾਈਮ ਤੇ? ਨਹੀਂ ਨਹੀਂ, ਇੱਕ ਇੱਕ ਬਹੁਤ ਜ਼ਰੂਰੀ ਹੈ ਇਹਦਾ ਮੁੱਦਾ ਜੇ ਮਿਸ ਨਾ ਹੋ ਜੇ ਕਿ ਇਹਨਾਂ ਨੇ ਮਦਰ ਡਰੱਗ ਸਿਗਰਟ ਨਹੀਂ ਸੀ, ਬਟ ਜਦੋਂ ਇਹਨਾਂ ਨੇ ਸਿਗਰਟ ਸ਼ੁਰੂ ਕੀਤੀ ਇਹਨਾਂ ਦੇ ਵਿੱਚ ਸਾਰੇ ਉਹ ਕਰੈਕਟਡ ਇਫੈਕਟਸ ਆ ਗਏ ਜਿਹੜੇ ਕਿ ਪਹਿਲਾਂ ਉਹਨਾਂ ਦੀ ਐਕਟਿਵ ਐਡਿਕਸ਼ਨ ਸੀ। ਇਹਦੀ ਇੱਕ ਵਾਰ ਥੋੜੀ ਗੱਲ ਸਮਝਾਓ। ਐਕਚੁਅਲੀ ਨਾ ਫੈਮਿਲੀ ਦੇ ਮਾਈਂਡ ਵਿੱਚ ਇੱਕ ਗੱਲ ਹੁੰਦੀ ਹੈ ਵੀ ਇਹ ਕੋਈ ਨਸ਼ਾ ਨਾ ਕਰੇ, ਬਲਕਿ ਮੈਂ ਅੱਜ ਦੀ ਡੇਟ ਵਿੱਚ ਇਹ ਸਮਝਿਆ ਹੈ ਵੀ ਈਵਨ ਦ ਥੋਟ ਆਫ ਡੂਇੰਗ ਡਿਸਓਨੈਸਟੀ ਵਿਦ ਮਾਈ ਪੇਰੈਂਟਸ ਔਰ ਵਿਦ ਮਾਈ ਵਰਕ, ਦ ਥੋਟ ਆਫ ਡੂਇੰਗ ਡਿਸਓਨੈਸਟੀ, ਦੈਟ ਇਜ਼ ਆਲਸੋ ਰੀਲਾ। ਜਦੋਂ ਤਾਈਂ ਮੈਂ 100% ਓਨੈਸਟਲੀ ਆਪਣੀ ਟ੍ਰਾਂਸਪੇਰੈਂਟ ਸ਼ੇਅਰਿੰਗ ਨਹੀਂ ਕਰਾਂਗਾ ਤਦ ਤਾਈਂ ਆਈ ਕੈਨ ਨਾਟ ਗੈਟ ਓਵਰ ਦਿਸ। ਦੈਟਸ ਵਾਈ ਮੈਂ ਇਹ ਨਾ ਇਹ ਡਿਜ਼ੀਜ਼ ਹੀ ਇਸ ਚੀਜ਼ ਦਾ ਮੈਮ, ਡਿਜ਼ੀਜ਼ ਹੈਗਾ ਜਿਹੜੀ ਟੌਕਸਿਕ ਸ਼ੇਮ ਸਾਡੇ ਅੰਦਰ ਪਈ ਆ ਉਹਨੂੰ ਨਾ ਬਾਹਰ ਨਾ ਕੱਢਣ ਦਾ ਡਿਜ਼ੀਜ਼ ਹੈ। ਸਰ ਇਹੀ ਸੀਗਾ ਕਿ ਡਿਊਰਿੰਗ ਹਰਬੀਟੇਜ ਦੇ ਵਿੱਚ ਤੁਸੀਂ ਆਪਣੇ ਇਹ ਵਾਲੇ ਕੈਰੇਕਟਰ ਡਿਫੈਕਟ ਤੇ ਕੰਮ ਡਿਸਓਨੈਸਟੀ ਤੇ ਕੀਤਾ ਸੀਗਾ, ਸ਼ੇਅਰ ਕਰਕੇ ਹੋਏਗਾ, ਸ਼ੇਅਰ ਕਰਕੇ ਕੀਤਾ ਸੀਗਾ। ਸੋ ਅਨਲੈਸ ਆਈ ਡੋਨਟ ਸ਼ੇਅਰ ਮਾਈ ਟੌਕਸਿਕ ਸ਼ੇਮ। ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਇਸ ਤੁਸੀਂ ਇਸ ਸੀਟ ਤੇ ਬੈਠ ਕੇ 99.9% ਲੋਕੀ ਆਪਣੇ ਨਾਮ ਵਿੱਚ ਪਾਉਣਾ ਚਾਹੁੰਦੇ, ਦੁਨੀਆਂ ਦੇ ਵਿੱਚ ਨਾ ਕੋਈ ਬੰਦਾ ਇਸ ਡਾਇਗਨੋਸ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ ਤੇ ਕੁਛ ਨਾ ਕੁਛ ਸਾਈਡ ਤੇ ਸਵਾਰਦੇ ਰਹਿੰਦੇ ਆ। ਤੁਹਾਨੂੰ ਇੱਥੇ ਆ ਕੇ ਆਪਣੇ ਆਪ ਨੂੰ ਇਹ ਡਾਇਗਨੋਸ ਕਹਿ ਕੇ ਸਟੇਜ ਤੇ ਬੈਠ ਕੇ ਲਾਈਵ ਟੈਲੀਕਾਸਟ ਕਰਕੇ ਤੁਹਾਨੂੰ ਕਦੀ ਜ਼ਿੰਦਗੀ 'ਚ ਕੋਈ ਨੁਕਸਾਨ ਹੋਇਆ ਹੋਵੇ? ਕੋਈ ਨੁਕਸਾਨ ਨਹੀਂ, ਕੋਈ ਨੁਕਸਾਨ ਨਹੀਂ, ਫਾਇਦਾ ਹੀ ਹੋਇਆ। ਕਿਸੇ ਨੇ ਨਹੀਂ ਕਿਹਾ ਵੀ ਲੈ ਕਿੰਨਾ ਘਟੀਆ ਬੰਦਾ ਸੁਖਰਾਜ, ਕਦੀ ਕਿਸੇ ਨੇ ਛੇੜਿਆ ਨਹੀਂ, ਟੌਂਟ ਨਹੀਂ ਕੀਤਾ, ਹੌਂਟ ਨਹੀਂ ਕੀਤਾ, ਤੁਹਾਡੇ ਸਕੂਲ 'ਚ ਕਦੀ ਇਮੇਜ ਤੁਹਾਡਾ ਖਰਾਬ ਨਹੀਂ ਹੋਇਆ? ਆਈ ਥਿੰਕ ਮੈਨੂੰ ਰਾਦਰ ਰਿਸਪੈਕਟ ਹੀ ਮਿਲ ਗਿਆ ਵਾਪਸ। ਇਹ ਕਿਉਂ? ਮੈਂ ਸਰ ਸ਼ੇਅਰ ਕਰਦਾ ਰਹਿੰਦਾ ਆਪਣੇ ਜਿਹੜੇ ਐਡਿਕਸ਼ਨ ਵਾਲੇ ਫਰੈਂਡ ਸੀਗੇ ਉਹਨਾਂ ਨਾਲ ਵੀਡੀਓ ਸ਼ੇਅਰ ਕਰਦਾ, ਮੈਂ ਆਪਣੀ ਵੀ ਕੀਤੀ ਤਾਂ ਉਹਨਾਂ ਨੇ ਕਿਹਾ ਵੈਰੀ ਗੁੱਡ ਸ਼ੇਅਰਿੰਗ, ਆਈ ਗੋਟ ਸਮ ਰਿਸਪੈਕਟ ਆਊਟ ਆਫ ਇਟ। I'm not doing it for respect, but no, you are not doing it. I got it. But in a way, jadon tusi sham nu baithde ho and after the sharing, at the time of sharing, tuhanu zameer andaron khush ho reha rahega ki self respect wali gal apan kar rahe ha. Haan ji, and it is self respect is opposite to toxic shame. ਬਿਲਕੁਲ ਰਾਈਟ, ਟੌਕਸਿਕ ਸ਼ੇਮ ਦੀ ਰੈਮਡੀ ਕੀ ਹੈ? ਸੈਲਫ ਰਿਸਪੈਕਟ। ਐਂਡ ਜਦੋਂ ਤੁਹਾਡਾ ਮੁੱਦਾ ਇਹ ਹੋਏ ਕਿ ਤੁਸੀਂ ਕੋਈ ਹੋਰ ਗੇਨ ਨਹੀਂ ਲੈਣਾ ਚਾਹੁੰਦੇ ਇੱਥੋਂ, ਸਿਟਿੰਗ ਔਨ ਦਿਸ ਚੇਅਰ ਟਾਕਿੰਗ ਅਬਾਊਟ ਯੂਅਰ ਸੈਲਫ, ਯੂ ਆਰ ਨੋਟ ਲੁਕਿੰਗ ਫਾਰ ਐਨੀ ਗੇਨ, ਐਨੀ ਰੈਕਗਨੇਸ਼ਨ, ਐਨੀ ਇੰਪੋਰਟੈਂਸ, ਐਨੀ ਦੁਨੀਆਂ ਦੇ ਵਿੱਚ ਕੋਈ ਤੁਹਾਨੂੰ ਅਵਾਰਡ ਮਿਲੇ, ਤਾਂ ਯੂਅਰ ਸੋਲ ਪਰਪਸ ਇਜ਼ ਟੂ ਟੇਕ ਕੇਅਰ ਆਫ ਯੂਅਰ ਲਾਈਫ ਵਿਚ ਇਜ਼ ਯੂਅਰ ਪ੍ਰਾਇਮਰੀ ਗੋਲ। ਆਈ ਥਿੰਕ ਸਰ ਗੋਲ, ਮਾਈ ਗੋਲ ਇਜ਼ ਸੋਬਰਾਇਟੀ, ਐਂਡ ਸੋਬਰਾਇਟੀ ਤਾਂ ਵੀ ਅਚੀਵ ਹੋਏਗੀ ਜੇ ਮੈਂ ਓਨੈਸਟਲੀ ਆਪਣੀ ਗੱਲ ਕਿਸੇ ਨਾਲ ਵੀ, ਓਬਵੀਅਸਲੀ ਇਟ ਹੈਜ਼ ਟੂ ਬੀ ਵਿਦ ਸਮਵਨ ਇਨ ਦਾ ਪ੍ਰੋਗਰਾਮ, ਅਦਰਵਾਈਜ਼ ਕੋਈ ਨਹੀਂ ਸਮਝੇਗਾ, ਬਟ ਜੇ ਮੈਂ ਆਪਣੀ ਗੱਲ ਓਨੈਸਟਲੀ ਕਿਸੇ ਨਾਲ ਵੀ ਸ਼ੇਅਰ ਕਰ ਸਕਦਾ, ਈਵਨ ਮਾਈ ਨੈਗੇਟਿਵ ਪੁਆਇੰਟਸ, ਤੇ ਆਈ ਵਿਲ ਬੀ ਓਕੇ।
ਤਾਂ ਨਹੀਂ ਲੱਗਦਾ ਕਿ ਜੇ ਤੁਸੀਂ 네ਗੇਟਿਵ ਪੁਆਇੰਟ ਦੱਸੋਗੇ ਲੋਕੀ ਤੁਹਾਨੂੰ ਪਸੰਦ ਨਹੀਂ ਕਰਨਗੇ। 네ਗੇਟਿਵ ਪੁਆਇੰਟ ਦੱਸ ਕੇ ਸਰ ਆਈ ਥਿੰਕ ਵਲਨਰੇਬਿਲਿਟੀ ਖਤਮ ਹੋ ਜਾਂਦੀ ਹੈ। ਓਕੇ ਮਤਲਬ ਤੁਹਾਡੇ ਆਮ ਨਾਟ ਵਲਨਰੇਬਲ ਟੂ ਐਨੀਥਿੰਗ ਡਿੱਗਣ ਦੇ ਚਾਂਸਸ ਖਤਮ ਹੋ ਜਾਂਦੇ। ਓਕੇ ਇਟਸ ਆਲਵੇਜ਼ ਅ ਪੋਜ਼ਿਟਿਵ ਥਿੰਗ ਟੂ ਬੀ ਟਾਕਿੰਗ ਅਬਾਊਟ ਯੂਰਸੈਲਫ। ਓਕੇ but it has to be with someone who's in the program who's connected to this place. acha je tu bar 10 vi deo agla banda tanu kuch keh vi deve it does it affect you ohne kehna pagal hoya hai vekho te tusi fir ki kehnde ho andar dilo de keh sakda but Sukraj the way you are laughing the way you are confident you are very very confident smiling ਮਤਲਬ ਆਈ ਥਿੰਕ ਰਿਕਵਰੀ ਕੁਛ ਇਹੋ ਜਿਹੀ ਚੀਜ਼ ਹੀ ਹੁੰਦੀ ਹੋਏਗੀ ਜਾਂ ਸੋਬਰਾਇਟੀ ਕੁਛ ਇਹੋ ਜਿਹੀ ਚੀਜ਼ ਹੀ ਕੋਲ ਜਿਹੀ ਹੁੰਦੀ ਹੋਏਗੀ। ਆਈ ਫੀਲ ਸਰ ਜਦ ਤਾਈ ਮੈਂ ਆਪਣੇ ਫੈਮਿਲੀ ਨਾਲ ਓਨੈਸਟ ਹੈਗਾ ਆਈ ਐਮ ਸੋਬਰ। ਜਦ ਤੱਕ ਮੈਂ ਆਪਣੇ ਫੈਮਿਲੀ ਨਾਲ ਓਨੈਸਟ ਹਾਂ ਆਈ ਐਮ ਸੋਬਰ ਉਦੋਂ ਤੱਕ ਮੈਂ ਸੋਬਰ। ਕਿਤੇ ਵੀ ਮੈਂ ਡਿਸਓਨੈਸਟੀ ਦਿਖਾਈ ਸਪੈਸ਼ਲੀ ਵਿਦ ਮਾਈ ਫੈਮਿਲੀ ਇਹਦਾ ਮਤਲਬ ਸੋਬਰਾਇਟੀ ਕੋਈ ਨਹੀਂ ਹੈ ਸਪਿਰਚੁਅਲ ਗੁਰੂ ਜਾ ਕੇ ਕਿਸੇ ਉੱਪਰ ਬੈਠ ਜਾਈਏ ਨਹੀਂ ਸੋਬਰਾਇਟੀ ਇਜ਼ ਇਨ ਦ ਲਾਈਫ ਸੋਬਰਾਇਟੀ ਇਜ਼ ਇਨ ਦ ਹਾਊਸ ਐਂਡ ਸੋਬਰਾਇਟੀ ਇਜ਼ ਬੀਇੰਗ ਓਨੈਸਟ ਟੂ ਯੋਰ ਫੈਮਿਲੀ ਦੈਟਸ ਇਟ ਓਨੈਸਟੀ ਐਂਡ ਟ੍ਰਾਂਸਪੇਰੈਂਸੀ ਗੁੱਡ ਯਾਰ ਹੈਟਸ ਆਫ ਟੂ ਯੂ ਦੈਟਸ ਦ ਥਿੰਗ ਮਤਲਬ ਇਫ ਵੀ ਆਰ 1% ਆਫ ਆਰ ਸੁਖਰਾਜ ਇਜ਼ ਵੀ ਸ਼ੁੱਡ ਬੀ ਪ੍ਰਾਊਡ ਆਫ